बिस्मिल्लाहिर्रहमानिर्रहीम। अस्सलाम वालेकुम। तमाम दोस्तों ਨੂੰ ਰੈਕਸ ਕਿਚਨ ਵਿੱਚ खुश आमदीद। जिन्हां दोस्तों ने मेरे चैनल ਨੂੰ सबसक्राइब नहीं ਕੀਤਾ ਤੇ ਉਹ सबसक्राइब कर ਲੈਣ, ਨਾਲੇ ਨਾਲ ਘੰਟੀ ਵਾਲੇ ਬਟਨ ਨੂੰ ਵੀ ਦਬਾ ਦੇਣ ਤਾਂ ਕਿ ਸਭ ਤੋਂ ਪਹਿਲਾਂ ਤੁਹਾਡੇ ਕੋਲ ਮੇਰੀ ਆਉਣ ਵਾਲੀ ਵੀਡੀਓ ਦੀ ਇਤਲਾਹ ਹੋ ਜਾਏ। ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਘਰ ਵਿੱਚ ਗਰਮ ਮਸਾਲਾ ਬਣਾਉਣ ਦਾ ਤਰੀਕਾ। आसान तरीका है बिल्कुल। ਇਹਦੇ ਵਾਸਤੇ ਸਾਨੂੰ ਕੁਝ 6-7 ਵੱਡੀਆਂ ਇਲਾਇਚੀਆਂ ਚਾਹੀਦੀਆਂ, 10-12 ਛੋਟੀਆਂ ਇਲਾਇਚੀਆਂ, 4 ਫੁੱਲ ਬਾਦੀਆਨ ਦੇ, लौंग तकरीबन कोई 15 ਦੇ ਕਰੀਬ, 5-6 दालचीनी ਦੇ ਟੁਕੜੇ ਤੇ 3-4 ਫੁੱਲ ਜਲਵਤਰੀ ਦੇ, ਇੱਕ ਬੜਾ ਚਮਚ ਭਰ ਕੇ ਤੁਸੀਂ ਕਾਲੀ ਮਿਰਚ ਦਾ ਲੈ ਲਓ ਤੇ 5 ਤੋਂ 6 ਚਮਚ ਜ਼ੀਰੇ ਦੇ ਤੇ 5-6 ਚਮਚ ਹੀ ਧਨੀਏ ਦੇ। ਇਹ ਚੀਜ਼ਾਂ ਸਾਨੂੰ ਚਾਹੀਦੀਆਂ ਗਰਮ ਮਸਾਲਾ ਬਣਾਉਣ ਵਾਸਤੇ। ਇਹਦੇ ਵਿੱਚੋਂ ਅਸੀਂ ਧਨੀਏ ਤੇ ਜ਼ੀਰੇ ਨੂੰ ਹਲਕਾ ਜਿਹਾ ਰੋਸਟ ਕਰਾਂਗੇ। ਪਹਿਲੇ ਫਰਾਈ ਪੈਨ 'ਚ ਪਾ ਕੇ ਹਲਕੀ ਅੱਗ 'ਤੇ ਧਨੀਏ ਨੂੰ ਤੇ ਜ਼ੀਰੇ ਨੂੰ ਰੋਸਟ ਕਰਨਾ ਹੈ। ਬਸ 2-3 ਮਿੰਟ ਹੀ ਇਹਨੂੰ ਰੋਸਟ ਕਰਨਾ ਹੈ, ਜ਼ਿਆਦਾ ਨਹੀਂ ਕਰਨਾ ਕਿ ਸੜ ਨਾ ਜਾਏ। ਹਲਕੀ ਜਿਹੀ ਖੁਸ਼ਬੂ ਆਉਣ ਲੱਗ ਪਵੇ ਤੇ ਸਮਝੋ ਤੁਹਾਡਾ ਧਨੀਆ ਔਰ ਜ਼ੀਰਾ ਰੋਸਟ ਹੋ ਗਿਆ। ਬਸ ਫਿਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਜਗ੍ਹਾ 'ਤੇ ਮਿਕਸਰ 'ਚ ਪਾ ਲਓ ਅਤੇ ਪਾ ਕੇ ਉਹਨੂੰ ਗ੍ਰਾਇੰਡ ਕਰ ਲਓ। ਤੁਹਾਡਾ ਗਰਮ ਮਸਾਲਾ ਤਿਆਰ। ਬਿਹਤਰੀਨ ਗਰਮ ਮਸਾਲਾ ਘਰ 'ਚ ਤਿਆਰ ਹੋ ਗਿਆ। ਹਰ ਚੀਜ਼ ਜੈਨੂਅਨ, ਹਰ ਚੀਜ਼ ਪਿਓਰ ਇਸਤੇਮਾਲ ਕੀਤੀ ਹੈ। बेहतरीन साफ़ सुथरा खुशबूदार गरम मसाला बिल्कुल तैयार है।